घड़ी मशीन वॉश प्रेजेंट्स क्राइम स्टोरीज ब्रॉक टू यू बाय प्योर रूट्स हर्बल्स। हाँ ठीक है, जी सर। एक गड्डी जली है या जलाई गई है कंफर्म करना पड़ा सर। बिल्कुल जी। चेक कर। जी सर। सर डॉक्यूमेंट मिले। मैंने लग रहा है लूटपाट का केस हो। सर पर कैश तो है। डॉक्यूमेंट देख के चेक कर। कॉल कर, कुछ पता लग जाएगा। जी सर। Let's go. लाश वाकई बहुत बुरी तरह जली हुई है। लाश जितना शिनाख्त करने बहुत मुश्किल है। चलो। मान जी सर। सिमरन जी सर। की लग रहा है, हादसा या मर्डर? सर मैनू ये हादसा लगता है। नहीं सर, मैनू ये मर्डर लग रहा है। मैनू ना ये हादसा लग रहा है ना मर्डर। की मतलब? जे हादसा होंदा ते बॉडी सानू गड्डी दे विच ही मिलदी जली हुई। यू गॉट माय पॉइंट? जी। ते जे मर्डर होंदा, जद भी कोई मर्डर होंदा ना ते मर्डरर्स सारी आइडेंटिटीज नू डिस्ट्रॉय करन दी कोशिश करदे आ, राइट? बिल्कुल जी। इस केस विच सानू सारे डॉक्यूमेंट्स गड्डी तों बाहर मिले। जी सर। कोई ना कोई एंगल अनफोल्डेड है। मैनू क्राइम ब्रांच तो भी कॉल आया सी, वो भी सपोर्ट करने की गल कर रहे सी। ठीक है, सानू जो डॉक्यूमेंट्स मिले ना मान जी, उन डॉक्यूमेंट्स नू चेक करो ते उन डॉक्यूमेंट्स नू देख के उहदी फैमिली नू इनफॉर्म करो। जी सर। ठीक है जी। कुछ ना कुछ है। ठीक है, तुसी जा सकते हो। जी सर। क्राइम ब्रांच इतना इंटरेस्ट क्यों ले रहा है? कोई ना कोई एंगल अनफोल्डेड है, की हो सकता है? जरूर कोई हाई प्रोफाइल केस है। चलो देखते हैं। थैंक यू सर, तुसी साडे कोल आए। सर साडे कोल एक बहुत टिपिकल केस आया ते मैनू लग्या एक बारी तुहाडे नाल गल कर लेनी चाहीदी है। सत श्री अकाल दोस्तों, मैं हाँ डिंपल और क्राइम स्टोरी सीजन 2 दे साडे अज दे एपिसोड विच तुहाडे सारयां दा स्वागत है। पुलिस नू मिली एक जली हुई कार, नाल ही मिली एक बुरी तरह जली हुई लाश और उदे नाल ही बरामद होए कुछ डॉक्यूमेंट्स। हादसे दी खबर मिलदे ही पुलिस ने जांच शुरू कर दी।
पुलिस नु हुण लग रहा है कि यह हादसा नहीं कुछ हो रहा है। सस्रीका सरदार साहब। सस्रीका जी। सरदार साहब तजिंदर सिंह नु जानदे हो तुसी? हां जी। की लगदा थोड़ा हो? वो मेरा ही मुंडा है जी। अच्छा, किथे आ हो? वो दिल्ली गया होया जी। काम की करदा हो? ओदा अपना होलसेल दा बिजनेस है जी। अच्छा, आईडी देखो ओदी होवा। हाँ जी, पर तुहाडे कोल किवें आया? सरदार साहब, थोड़े मुंडे दी जली हुई गड्डी मिली ते उत्थों ही सानू ये आईडी प्रूफ मिले ने। गड्डी मिली आ? हाँ जी। पर वो किथे आ? ते एक सानू लाश भी मिली आ। लाश? तो आइडेंटिफाई करन लई थोनू आना पैणा। ਇੱਥੇ ਪੁੱਛਤਾਛ ਕਰਨਾ ਤਾਂ ਮੈਨੂੰ ਠੀਕ ਨਹੀਂ ਲੱਗ ਰਿਹਾ। ਜੀ ਸਰ। ਤੂੰ ਇੱਦਾਂ ਕਰ, ਇਹਨਾਂ ਦੇ ਸਾਰੇ ਕਰੀਬੀ ਰਿਸ਼ਤੇਦਾਰਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਆ। ਜਲੀ ਹੋਈ ਲਾਸ਼ ਦੀ ਸ਼ਨਾਖਤ ਕਰ ਲਈ ਗਈ ਹੈ। ਫੋਰੈਂਸਿਕ ਟੀਮ ਵੀ ਐਕਸ਼ਨ ਵਿੱਚ ਆ ਗਈ ਹੈ। ਇਸ ਹਾਦਸੇ ਤੋਂ ਬਾਅਦ ਮਾਤਾ ਪਿਤਾ ਔਰ ਸਾਰੇ ਰਿਸ਼ਤੇਦਾਰ ਸਦਮੇ 'ਚ ਨੇ। ਲੇਕਿਨ ਦੂਸਰੀ ਤਰਫ ਪੁਲਿਸ ਨੂੰ ਸ਼ੱਕ ਹੈ ਕਿ ਇਹ ਕੋਈ ਹਾਦਸਾ ਨਹੀਂ ਬਲਕਿ ਸੋਚਿਆ ਸਮਝਿਆ ਮਰਡਰ ਹੈ। ਉਹਨਾਂ ਦੇ ਹੱਥ ਹਜੇ ਕੋਈ ਸਬੂਤ ਤਾਂ ਨਹੀਂ ਹੈ, ਲੇਕਿਨ ਜਦੋਂ ਦਾ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਕ੍ਰਾਈਮ ਬ੍ਰਾਂਚ ਵੀ ਇਸ ਕੇਸ ਵਿੱਚ ਇੰਟਰਸਟ ਲੈ ਰਹੀ ਹੈ, ਪੁਲਿਸ ਦਾ ਸ਼ੱਕ ਹੋਰ ਗਹਿਰਾ ਗਿਆ ਔਰ ਪੁਲਿਸ ਨੇ ਆਪਣੀ ਜਾਂਚ ਹੋਰ ਜ਼ੋਰ ਸ਼ੋਰ ਨਾਲ ਸ਼ੁਰੂ ਕਰ ਦਿੱਤੀ ਹੈ। ਅੱਗੇ ਪੁਲਿਸ ਦੀ ਜਾਂਚ ਵਿੱਚ ਕੀ ਸਾਹਮਣੇ ਆਉਂਦਾ ਹੈ ਆਓ ਵੇਖਦੇ ਹਾਂ। ढाबा। जी सर। चलो मान, ये ढाबे तो पता कर दें, शायद कोई क्लू मिल जाए। जी। इहदा ओनर चेक करना पड़ना, कौन है? एक्सक्यूज मी, ये ढाबे दा ओनर कौन है? मैं ही हां सर। ये तुहाडे ढाबे दे नेड़े जिहड़ी गड्डी जली हुई है उहदे बारे की जानदे हो? सर, मैं सी 4:30 बजे सवेरे, मैनूं मेरे वर्कर ने दस्सिया कि इत्थे कोई हादसा होया सी सवेरे। फिर भी याद करो, कोई आया गया होए तुहाडे ढाबे ते या उस तों बाद जाके गया होए उत्थे? सर, हुण सैकड़े कस्टमर आउंदे आ, इस तरह ध्यान नहीं रखा जांदा, पर पुछ लैना मैं किसे वर्कर नूं। ठीक है, जे तुहानूं कोई भी इनफॉर्मेशन मिले सानूं जरूर दसना। ठीक है, इहदे तों तां सानूं कोई क्लू मिलिया नहीं। सर, वो सामने गैरेज आ, उतो ना पता करिए। चलो
ਇਹ ਗਰਾਜ ਕਿੰਨੇ ਕੁ ਵਜੇ ਖੁੱਲਦਾ? ਸਵੇਰੇ 8 ਵਜੇ ਜੀ। ਅੱਗੇ ਜਿਹੜੀ ਗੱਡੀ ਜਲੀ ਹੋਈ ਹੈ ਉਹਦੇ ਬਾਰੇ ਕੀ ਜਾਣਦਾ ਹੈ? ਉਹਦੇ ਬਾਰੇ ਤਾਂ ਪਤਾ ਨਹੀਂ, ਮੇਰੇ ਆਉਣ ਤੋਂ ਪਹਿਲਾਂ ਜਿਹੜੀ ਵੀ ਤੀ ਜੀ। ਮੈਂ ਥੋੜ੍ਹਾ ਚਿਰ ਖੜ੍ਹਾ ਹੀ, ਮੈਂ ਫਿਰ ਕਾਲੀ ਦਾ, ਮੈਂ ਫਿਰ ਲੰਘਿਆ ਆਇਆ ਜੀ। ਅੱਛਾ, ਹਾਂ ਜੀ। ਕੋਈ ਵੀ ਇਨਫੋਰਮੇਸ਼ਨ ਮਿਲੇ ਸ਼ੇਅਰ ਜ਼ਰੂਰ ਕਰਨੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਰਿਜ਼ੋਰਟ ਦੇ ਮਾਲਕ ਤੁਸੀਂ ਹੋ? ਤੁਸੀਂ ਨੋਟਿਸ ਕੀਤਾ ਗੱਡੀ ਨੇੜੇ ਹੀ ਜਲੀ ਹੋਈ ਹੈ? ਗੱਡੀ ਜਲੀ ਜ਼ਰੂਰ ਹੈ ਜੀ, ਲੇਕਿਨ ਕੋਈ ਇਨਫੋਰਮੇਸ਼ਨ ਨਹੀਂ ਤੁਹਾਨੂੰ? ਇੰਨਾ ਪਤਾ ਵੀ ਹਾਂਜੀ ਹੋਈ। ਫਿਰ ਵੀ ਯਾਦ ਕਰਨ ਦੀ ਕੋਸ਼ਿਸ਼ ਕਰੋ, ਕੋਈ ਆਇਆ ਗਿਆ ਹੋਏ ਇੱਥੋਂ? ਕੋਈ ਨਹੀਂ ਆਇਆ। ਸੰਦੀਪ ਜੀ, ਅਸੀਂ ਤੁਹਾਡੇ ਤੋਂ ਕੁਝ ਜਾਣਕਾਰੀ ਲੈਣਾ ਚਾਹੁੰਦੇ ਹਾਂ। ਹਾਂਜੀ ਬੋਲੋ ਜੀ। ਤੁਹਾਡੇ ਦੋ ਪੁੱਤਰ ਨੇ, ਤੇਜਿੰਦਰ ਤੇ ਸੰਦੀਪ, ਰਾਈਟ? ਹਾਂਜੀ। ਤੇਜਿੰਦਰ ਛੋਟਾ? ਹਾਂਜੀ। ਇਹਨਾਂ ਦਾ ਆਪਸੀ ਤਾਲਮੇਲ ਕਿਵੇਂ ਸੀ ਘਰ ਵਿੱਚ? ਬਹੁਤ ਵਧੀਆ ਜੀ, ਜਿਵੇਂ ਆਪਸ ਵਿੱਚ ਭਰਾਵਾਂ ਦਾ ਹੁੰਦਾ ਉਸ ਤਰ੍ਹਾਂ ਬਹੁਤ ਵਧੀਆ ਸੰਬੰਧ ਹੈ ਜੀ। ਤੇਜਿੰਦਰ ਤੁਹਾਡਾ ਭਰਾ ਸੀ? ਹਾਂਜੀ, ਮੇਰਾ ਛੋਟਾ ਭਰਾ ਸੀ। ਅੱਛਾ, ਅਤੇ ਉਹਦਾ ਕਿਸੇ ਨਾਲ ਝਗੜਾ ਝੁਗੜਾ ਤਾਂ ਨਹੀਂ ਹੋਇਆ? ਨਹੀਂ ਨਹੀਂ ਜੀ, ਸਾਡੀ ਕਦੇ ਕਿਸੇ ਨਾਲ ਕੋਈ ਲੜਾਈ ਨਹੀਂ ਹੋਈ। ਅੱਛਾ, ਅਤੇ ਬਿਜ਼ਨਸ ਤੁਸੀਂ ਇਕੱਠੇ ਕਰਦੇ ਸੀਗੇ? ਹਾਂਜੀ, ਅਸੀਂ ਇਕੱਠੇ ਕਰਦੇ ਰਹੇ ਜੀ। ਅਤੇ ਬਿਜ਼ਨਸ 'ਚ ਕਦੇ ਲੋਸ? ਬਿਜ਼ਨਸ ਤੁਹਾਨੂੰ ਪਤਾ ਹੀ ਹੈ ਜੀ, ਵਾਧਾ ਘਾਟਾ ਚੱਲਦਾ ਹੀ ਰਹਿੰਦਾ। ਵੈਸੇ ਵੀ ਜੇ 10-15 ਲੱਖ ਦਾ ਘਾਟਾ ਪੈ ਜੇ ਅਸੀਂ ਕੋਈ ਪਰਵਾਹ ਨਹੀਂ ਕਰਦੇ। ਤੁਸੀਂ ਮੇਰੀ ਗੱਲ ਨਹੀਂ ਸਮਝੇ ਜੀ, ਮੈਂ ਕਹਿ ਰਿਹਾ ਕਿ ਤੇਜਿੰਦਰ ਕਰਕੇ ਕਦੇ ਲੋਸ ਹੋਇਆ? ਨਹੀਂ ਜੀ। ਅੱਛਾ, ਅਤੇ ਬਿਜ਼ਨਸ ਦੇ ਵਿੱਚ ਕੰਪੀਟੀਟਰ ਵੀ ਹੁੰਦੇ ਹੀ ਨੇ, ਅਤੇ ਲਾਜ਼ਮੀ ਤੁਹਾਡਾ ਵੀ ਹੋਏਗਾ। ਸਰ ਕੀ ਮਤਲਬ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸੰਦੀਪ ਜੀ, ਸਾਨੂੰ ਸ਼ੱਕ ਹੈ ਕਿ ਤੇਜਿੰਦਰ ਦਾ ਮਰਡਰ ਹੋਇਆ। ਮਰਡਰ? ਨਹੀਂ ਸਰ, ਉਹਦੀ ਮੌਤ ਤਾਂ ਇੱਕ ਹਾਦਸੇ ਵਿੱਚ ਹੋਈ ਹੈ। ਸਾਨੂੰ ਵੀ ਪਹਿਲਾਂ ਇਹੀ ਲੱਗਦਾ ਸੀ ਕਿ ਉਹ ਹੱਥ ਸਰ ਇਹ ਕਾਕਾ ਹੈ, ਇਹ ਸਾਡਾ ਕਾਕਾ ਹੈ ਜੀ, ਇਸ ਘਰ ਦਾ ਨੌਕਰ ਨਹੀਂ, ਸਾਡਾ ਫੈਮਿਲੀ ਮੈਂਬਰ ਹੈ ਜੀ। ਚਲੋ, ਸਾਡਾ ਤਾਂ ਕੰਮ ਤੈਅ ਤੱਕ ਪਹੁੰਚਣਾ, ਬਾਕੀ ਜੇ ਕੋਈ ਜਾਣਕਾਰੀ ਮਿਲੇ ਤੁਹਾਨੂੰ ਸਾਨੂੰ ਜ਼ਰੂਰ ਦੱਸਿਓ ਜੀ। ਠੀਕ ਹੈ। ਕੀ ਲੱਗ ਰਿਹਾ ਮਾਨ? ਸਰ ਘਰਦਿਆਂ ਨੂੰ ਤਾਂ ਹਾਲੇ ਵੀ ਇਹੀ ਲੱਗਦਾ ਕਿ ਹਾਦਸਾ ਹੈ, ਪਰ ਸਰ ਇਹ ਕਹਾਣੀ ਥੋੜ੍ਹੀ ਉਲਝੀ ਹੋਈ ਲੱਗਦੀ ਹੈ। ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਕਨੈਕਸ਼ਨ ਇਸ ਘਰ ਵਿੱਚ ਹੀ ਹੈ, ਪਰ ਪਤਾ ਨਹੀਂ ਕਿਉਂ ਮੈਨੂੰ ਤੀਜਾ ਐਂਗਲ ਅਨਫੋਲਡਡ ਲੱਗ ਰਿਹਾ। ਸਰ ਇਹ ਆਪਾਂ ਨੂੰ ਇਹਦੀ ਤਹਿਕੀਕਾਤ ਸ਼ੁਰੂ ਤੋਂ ਕਰਨੀ ਪੈਣੀ ਆ, ਤਾਂ ਆਪਾਂ ਕਿਸੇ ਨਤੀਜੇ 'ਤੇ ਪਹੁੰਚਾਂਗੇ। ਚਲੋ ਦੇਖਦੇ ਹਾਂ। ਪੂਰੇ ਕੇਸ ਵਿੱਚ ਇੱਕ ਨਵਾਂ ਪਹਿਲੂ ਵੀ ਸੀ। ਉਹ ਪਹਿਲੂ ਸੀ ਇੱਕ ਸ਼ਖਸ ਜੋ ਇਸ ਪੂਰੇ ਕੇਸ ਨੂੰ ਬਹੁਤ ਕਲੋਜ਼ਲੀ ਫੋਲੋ ਕਰ ਰਿਹਾ ਸੀ ਔਰ ਇਸ ਕੇਸ ਦੀ ਹਰ ਕੜੀ ਨੂੰ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਿੰਟੂ ਭਾਜੀ, ਆਓ ਆਓ ਆਓ, ਬੈਠੋ ਬੈਠੋ ਬੈਠੋ। ਕੀ ਹਾਲ ਚਾਲ ਹੈ ਤੁਹਾਡੇ? ਮੈਂ ਪਛਾਣਿਆ ਨਹੀਂ ਜੀ ਤੁਹਾਨੂੰ। ਭਾਜੀ ਪਛਾਣਿਆ ਨਹੀਂ ਤੁਸੀਂ ਮੈਨੂੰ? ਨਹੀਂ, ਮੈਂ ਨਹੀਂ ਪਛਾਣਿਆ। ਪਿੰਟੂ ਭਾਜੀ, ਮੈਂ ਨੀਰ ਭਾਜੀ। ਤੁਸੀਂ ਖਮਾਣੋ ਦੇ ਨਹੀਂ ਰਹਿਣ ਵਾਲੇ? ਹਾਂਜੀ। ਮੈਂ ਵੀ ਖਮਾਣੋ ਦਾ ਰਹਿਣ ਵਾਲਾ। ਪਛਾਣੋ ਪਛਾਣੋ ਮੈਨੂੰ। ਮੈਂ ਨਹੀਂ ਪਛਾਣਿਆ ਤੁਹਾਨੂੰ। ਹਾਲੇ ਵੀ ਨਹੀਂ ਪਛਾਣਿਆ? ਓਹੋ, ਮੈਂ ਢਾਬੇ ਕੋਲ ਇੱਕ ਗੱਡੀ ਜਲੀ ਹੋਈ ਦੇਖੀ। ਕੀ ਗੱਲ ਹੋ ਗਈ? ਪਤਾ ਨਹੀਂ, 2 ਦਿਨ ਪਹਿਲਾਂ ਪੁਲਿਸ ਵਾਲੇ ਵੀ ਆਏ ਸੀ, ਉਹ ਵੀ ਇਹ ਗੱਡੀ ਬਾਰੇ ਪਤਾ ਕਰ ਰਹੇ ਸੀ। ਓਕੇ, ਕੀ ਕਾਰਨ ਨਹੀਂ ਪਤਾ ਚੱਲਿਆ? ਕੀ ਗੱਲ ਹੈ? ਸਰ ਪਤਾ ਨਹੀਂ ਇਹਦੇ ਬਾਰੇ ਕੁਛ। ਨਹੀਂ? ਓ, ਪੁਲਿਸ ਵਾਲੇ ਕਦੋਂ ਆਏ ਸੀ? 2 ਦਿਨ ਪਹਿਲਾਂ। 2 ਦਿਨ ਪਹਿਲਾਂ ਜੀ। ਸਰ ਅਸੀਂ ਨੀਅਰ ਬਾਈ ਏਰੀਆ ਸਾਰੇ ਚੈੱਕ ਕਰ ਲਏ ਸਰ, ਰਿਜ਼ੋਰਟ ਵੀ ਚੈੱਕ ਕਰ ਲਏ। ਹਾਂਜੀ ਜੀ ਸਰ, ਸਾਰਿਆਂ ਨੂੰ ਇਹ ਪਤਾ ਕਿ ਲਾਸ਼ ਜਲੀ ਹੋਈ ਮਿਲੀ ਹੈ, ਬਟ ਕੋਈ ਕਨਫਰਮ ਨਹੀਂ ਦੱਸ ਰਿਹਾ। ਹਾਂਜੀ, ਰਾਈਟ ਸਰ, ਠੀਕ ਹੈ ਜੀ। ਮੈਨੂੰ ਜਿਵੇਂ ਕੋਈ ਇਨਫੋਰਮੇਸ਼ਨ ਮਿਲਦੀ ਮੈਂ ਤੁਹਾਨੂੰ ਪਾਸ ਔਨ ਕਰਾਂਗਾ ਸਰ। ਠੀਕ ਹੈ ਸਰ। ਸਰ ਇੱਕ ਗੱਲ ਹੋਰ ਦੱਸਣੀ ਸੀ ਸਰ, ਮੈਨੂੰ ਕ੍ਰਾਈਮ ਬ੍ਰਾਂਚ ਤੋਂ ਵੀ ਕਾਲ ਆਇਆ ਸੀ ਇਸ ਕੇਸ ਬਾਰੇ,
हाँ जी नहीं सर, कोई हाई प्रोफाइल केस ही लग रहा है। योर कमांड इज माई एक्शन सर। श्योर सर, आई विल पास ऑन द इंफॉर्मेशन। जी सर, थैंक यू। भाई जी हवा तो पायो थोड़ी जी। पा दें जी। पेंचर है ना? ना हवा ही घट है वीर। ओके ओके। जी गड्डी जली है, ये जलाई गई है जो जली है? ये पता नहीं वीर, तीन चार दिन पहले जली थी, पता लग गया पुलिस वाले भी आए थे। ओके ओके ओके। वाकई कुछ नहीं पता गड्डी बारे? नहीं वीर, कोई पता नहीं लग गया, क्या पता कौन थे, पुलिस वाले भी आए चार पाँच दिन पहले। ओके, लाश तो मिली है ना? लेकिन लाश का पता ही नहीं वीर, मैं भी नहीं गौर करी, ना मैनू पता। हाँ जी हरजोत जी, थोड़ा बेटा शराब तो पींदा होना है? नहीं जी बिल्कुल नहीं। अच्छा, जुआ तो लोग आम खेड लेंदे है, वह तो खेडता ही होना है ना? नहीं जी, यह जी उन्हें कोई आदत नहीं सी। अच्छा, वह कोई अफेयर होए, उन्हें कुछ गलत काम किया वो नाल, ते वो माँ प्यो ने उन्हें कुछ कर दिता होए? साहब ये की कह रहे हो तुसी, मेरा लड़का निहाती शरीफ लड़का सी। सर मजाक करते ने, कदे कदे मजाक कर लेंगे जनाब। हरजोत जी असी तुहाडे नाल आ, असी अपनी ड्यूटी कर रहे हैं, सानू करन दिओ, कोऑपरेट करो, ठीक है? असी चाहुंदे आ तुहाडे बेटे नूं इंसाफ मिले। साहब जी मेरा लड़का तो पहले इस दुनिया तो जा चुका, तो असी आपका बिजनेस भी वेखना होंदा, तुसी जो कुछ पुछना ना सानू एक बारी पुछ लो। ठीक है हरजोत जी, जे सानू जरूरत पएगी तुहानू जरूर कॉल करांगे, ठीक है? जसविंदर छड़ के आओ इन्हां नूं। जी सर। चलो। पुलिस ने एक बार फिर परिवार नाल इंक्वायरी शुरू की थी, लेकिन हुण परिवार नूं इंक्वायरी तो इतराज हो रहा सी। उन्हां दा कहना सी कि एक तरफ तां उन्हां दा बेटा दुनिया तो चला गया और दूजी तरफ पुलिस बार बार सवाल जवाब करके उन्हां नूं परेशान कर रही है। लेकिन पुलिस तो सिंपली अपना काम कर रही सी, क्योंकि उन्हां नूं भी इस केस नूं सॉल्व करना सी। भाई साहब ये किन्ने दा आया? बाबू जी सौ रुपए दा जी। सौ रुपए दा? अच्छा, ये जड़ी कार जड़ी है? हाँ जी हाँ जी। जानकारी है उदे बारे? उदे बारे जानकारी दा कुछ नहीं, लोकी गल्लां जिहा करदे आ कि गड्डी नूं अग लग गई, गड्डी जिहड़ा बंदा सी ओह वी पियाई रह गया, बिचे जल गया, ऐ गल्लां करदे सुने लोक। होर कुछ नहीं पता उदे बारे? होर तां कुछ नहीं पता जी। ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ। ਇਹ ਇੱਕ ਵਿਆਹ ਦੀ ਬੁਕਿੰਗ ਲੈਣੀ ਸੀ। ਹਾਂਜੀ। ਇੱਕ ਮੁੰਡੇ ਦਾ ਵਿਆਹ ਹੈ, ਓਬੀਅਸਲੀ ਕੁੜੀ ਨਾਲ ਹੋਏਗਾ, ਅਤੇ ਕਿੰਨੇ ਪੈਸੇ ਦੀ ਬੁਕਿੰਗ ਬੁਕਿੰਗ ਕਰਦੇ ਹਾਂ, ਐਡਵਾਂਸ ਕਿੰਨਾ ਦੇਣਾ ਪੈਂਦਾ? ਕਿੰਨਾ ਆਪਾਂ ਇਕੱਠ ਮੱਠ ਕਿੰਨਾ ਕੁ ਹੈ? ਆਪਣਾ ਕੋਈ ਸ਼ੌਕ ਬੰਦਾ ਹੋਏਗਾ, ਅਸੀਂ 60,000 ਰੁਪਇਆ ਲਵਾਂਗੇ ਸਾਰਾ। ਅਤੇ ਮੈਂ ਨਾ ਇੱਧਰ ਕਾਰ ਦੇਖੀ ਜੋ ਜੁੜੀ ਹੋਈ ਹੈ। ਹਾਂਜੀ। ਅਤੇ ਕੀ ਕਾਰਨ ਕੀ ਹੈ ਪਤਾ ਕੁਛ? ਨਹੀਂ। ਲਾਸ਼ ਵੀ ਪਤਾ ਲੱਗਿਆ ਬਹੁਤ ਬੁਰੀ ਤਰ੍ਹਾਂ ਜਲੀ ਹੋਈ ਹੈ? ਨਾ ਜੀ ਨਾ, ਕਿਉਂਕਿ ਇਸ ਤਾਂ ਬਾਹਰ ਨਿਕਲਦੀ, ਅੰਦਰ ਰਹੀ ਦਾ। ਓਕੇ ਓਕੇ। ਤੁਹਾਨੂੰ ਕੀ ਲੱਗਦਾ ਕਾਰ ਜਲਾਈ ਹੈ ਜਾਂ ਜਲ ਗਈ ਹੈ ਕਿਵੇਂ? ਨਹੀਂ ਇਹਦੇ ਬਾਰੇ ਕੋਈ ਨੌਲੇਜ ਨਹੀਂ। ਚਲੋ ਠੀਕ ਹੈ ਜੀ, ਜਦੋਂ ਵਿਆਹ ਦਾ ਕੰਮ ਹੋਊਗਾ ਤਾਂ ਮੈਂ ਤੁਹਾਨੂੰ ਜ਼ਰੂਰ ਕੰਟੈਕਟ ਕਰੂੰਗਾ। ਓਕੇ, ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ ਅਕਾਲ। ਇੱਥੇ ਇੱਕ ਕੁਛ ਦਿਨ ਪਹਿਲਾਂ ਕਾਰ ਵੀ ਜਲੀ ਹੈ। ਹੋਇਆ ਤਾਂ ਹੈ, ਜਲੀ ਤਾਂ ਹੈਗੀ ਹੈ, ਪਰ ਇੰਨਾ ਨਹੀਂ ਪਤਾ ਮੈਨੂੰ ਕੌਣ ਸੀ, ਕੌਣ ਬੰਦੇ, ਕੌਣ ਹੈਗੇ ਆ।
ਕਾਕਾ ਹਾਂਜੀ ਇਹ ਇਹ ਰਸਤਾ ਖਮਾਣੋਂ ਨਹੀਂ ਜਾਂਦਾ ਨਹੀਂ ਨਹੀਂ ਹਾਂਜੀ ਇਹ ਸਿੱਧਾ ਜਾ ਕੇ ਨਾ ਇੱਧਰਲੀ ਸਾਈਡ 'ਤੇ ਖਮਾਣੋਂ ਹੈ ਹਾਂਜੀ ਸਿੱਧਾ ਸਮਰਾਲਾ ਮੈਨੂੰ ਰਸਤਾ ਦੱਸ ਦਿਓ ਤੁਸੀਂ ਉਰੇ ਰਹਿੰਦੇ ਹਾਂਜੀ ਮੈਂ ਵੀ ਇੱਥੇ ਰਹਿਣਾ ਤੁਹਾਨੂੰ ਕਦੇ ਦੇਖਿਆ ਤਾਂ ਹੈ ਨਹੀਂ ਮੈਂ ਇੱਥੇ ਮੈਂ ਬਹੁਤ ਘੱਟ ਆਉਂਦਾ ਇੱਧਰ ਓਕੇ ਠੀਕ ਠੀਕ ਤੁਸੀਂ ਕੀ ਕੰਮ ਕਰਦੇ ਮੈਂ ਬਸ ਇੱਥੇ ਪਿੰਡ ਦੇ ਵਿੱਚ ਕੋਈ ਛੋਟਾ ਮੋਟਾ ਕੰਮ ਕਰੀ ਜਾਈਦਾ ਇੱਥੇ ਇੱਕ ਮੁੰਡਾ ਰਹਿੰਦਾ ਕੋਈ ਇੰਸ਼ੋਰੈਂਸ ਦਾ ਕੰਮ ਕਰਦਾ ਹਾਂਜੀ ਮੇਰਾ ਬੇਟਾ ਹੀ ਕੰਮ ਕਰਦਾ ਅੱਛਾ ਤੁਹਾਡੇ ਲੜਕੇ ਹਾਂ ਸ਼ਹਿਰ 'ਚ ਰਹਿੰਦਾ ਉਹ ਤੁਸੀਂ ਕਾਕਾ ਰਾਮ ਨਾ ਹਾਂਜੀ ਹਾਂ ਓ ਹੋ ਹੋ ਆਸ਼ੀਰਵਾਦ ਠੀਕ ਹੈ ਜਿਉਂਦੇ ਰਹੋ ਓਕੇ ਮੈਂ ਵੀ ਇੰਸ਼ੋਰੈਂਸ ਕਰਵਾਉਣੀ ਅੱਛਾ ਕਰ ਦਿਓ ਕੋਈ ਗੱਲ ਮੈਂ ਗੱਲ ਕਰ ਲਵਾਂਗਾ ਹਾਂ ਉਹ ਤਾਂ ਮੇਰੇ ਚੰਗੇ ਜਾਣਕਾਰ ਨੇ ਅੱਛਾ ਹੁਣ ਮੈਨੂੰ ਹੋ ਗਿਆ ਡੇਢ ਦੋ ਸਾਲ ਮੈਂ ਮਿਲਿਆ ਨਹੀਂ ਉਹਨਾਂ ਨੇ ਓਕੇ ਮੈਂ ਕਰੂੰਗਾ ਗੱਲਬਾਤ ਕਰ ਲੈਂਦਾ ਮੈਂ ਉਹਨਾਂ ਦਾ ਕੋਈ ਨੰਬਰ ਕੋਈ ਫੋਨ ਕੋਈ ਵਿਜ਼ਿਟਿੰਗ ਕਾਰਡ ਕੁਛ ਐਸਾ ਹਾਂ ਹੈਗਾ ਮੇਰੇ ਕੋਲ ਵਿਜ਼ਿਟਿੰਗ ਕਾਰਡ ਇਹ ਤੁਸੀਂ ਨਾ ਆਹ ਨੰਬਰ 'ਤੇ ਗੱਲ ਕਰ ਲਿਓ ਉਹਦੇ ਨਾਲ ਅੱਛਾ ਠੀਕ ਅਤੇ ਤੁਹਾਡੀ ਸਾਰੀ ਹਰ ਕਿਸਮ ਦੀ ਹੈਲਪ ਕਰੂਗਾ ਕੋਈ ਜਾਇਜ਼ ਨਜਾਇਜ਼ ਕੰਮ ਕਰਨਾ ਹੋਵੇ ਤਾਂ ਉਹਦਾ ਵੀ ਧਿਆਨ ਰੱਖੂਗਾ ਹਾਂਜੀ ਹਾਂ ਬਸ ਤੁਸੀਂ ਫੋਨ 'ਤੇ ਗੱਲ ਕਰ ਲਿਓ ਉਹਦੇ ਨਾਲ ਸਿੱਧੀ ਕਿਸੇ ਨੂੰ ਖਬਰ ਨਾ ਹੋਵੇ ਕਿਸੇ ਨੂੰ ਆਪਸ ਦੇ ਵਿੱਚ ਗੱਲ ਕਰਿਓ ਦੂਜੀ ਤਰਫ ਹੁਣ ਪੁਲਿਸ ਦਾ ਪੂਰਾ ਪੂਰਾ ਸ਼ੱਕ ਸੀ ਵੱਡੇ ਭਰਾ ਸੰਦੀਪ ਉੱਤੇ ਪੁਲਿਸ ਇਸ ਗੱਲ ਦੀ ਤਲਾਸ਼ ਕਰ ਰਹੀ ਸੀ ਕਿ ਕਿਤੇ ਸੰਦੀਪ ਦਾ ਹੱਥ ਤੇ ਨਹੀਂ ਇਸ ਮਰਡਰ ਦੇ ਪਿੱਛੇ ਹਾਂਜੀ ਸੰਦੀਪ ਜੀ ਕੀ ਚੱਲਦਾ ਪਿਆ ਸਰ ਤੁਸੀਂ ਜੋ ਪੁੱਛਣਾ ਨਾ ਇੱਕੇ ਵਾਰ ਪੁੱਛ ਲਓ ਕਦੇ ਤੁਸੀਂ ਮੇਰੇ ਫਾਦਰ ਸਾਹਿਬ ਨੂੰ ਕਦੇ ਮੈਨੂੰ ਇੱਥੇ ਬੁਲਾ ਕੇ ਜਲੀਲ ਕਰਦੇ ਹੋ ਚੁਣਾ ਕੀ ਹੈ ਸਾਨੂੰ ਤਾਂ ਸਭ ਕੁਛ ਪਤਾ ਕੀ ਪਤਾ ਜੀ ਤੁਹਾਨੂੰ ਤੂੰ ਕਤਲ ਕੀਤਾ ਮੈਂ ਹਾਂ ਤੂੰ ਕਤਲ ਕੀਤਾ ਕਿਹਦਾ ਆਪਣੇ ਭਰਾ ਦਾ ਸਰ ਜੀ ਤੁਸੀਂ ਇਹ ਕੀ ਕਹਿ ਰਹੇ ਹੋ ਮੈਂ ਤਾਂ ਆਪਣੇ ਭਰਾ ਨੂੰ ਆਪਣੇ ਬੱਚਿਆਂ ਨਾਲ ਵੀ ਜ਼ਿਆਦਾ ਪਿਆਰ ਕਰਦਾ ਸਾਡਾ ਤਾਂ ਆਪਸ 'ਚ ਬਹੁਤ ਪਿਆਰ ਸੀਗਾ ਜੀ ਤੁਹਾਨੂੰ ਕੀ ਪਤਾ ਸਰ ਜੀ ਜਦੋਂ ਦਾ ਮੇਰਾ ਭਰਾ ਗਿਆ ਸਾਡਾ ਘਰ ਤਾਂ ਖੇਰੂ ਖੇਰੂ ਹੋ ਗਿਆ ਸਾਨੂੰ ਤਾਂ ਰੋਟੀ ਨਹੀਂ ਚੰਗੀ ਲੱਗਦੀ ਹਾਏ ਮੇਰਿਆ ਰੱਬਾ ਮੇਰੇ ਭਰਾ ਨੂੰ ਕਾਹਤੋਂ ਲੈ ਗਿਆ ਤੂੰ ਮੈਨੂੰ ਹੀ ਚੱਕ ਲੈਂਦਾ ਕੋਈ ਨਹੀਂ ਦੇਖੋ ਜੀ ਪੁਲਿਸ ਦਾ ਕੰਮ ਹੈ ਇੰਟੈਰੋਗੇਸ਼ਨ ਕਰਨਾ ਠੀਕ ਹੈ ਅਤੇ ਅਸੀਂ ਇਸ ਲਈ ਕਰ ਰਹੇ ਹਾਂ ਤਾਂ ਕਿ ਤੁਹਾਡੇ ਭਰਾ ਨੂੰ ਇਨਸਾਫ ਮਿਲ ਸਕੇ ਪਰ ਸਰ ਜੀ ਤੁਹਾਨੂੰ ਪਤਾ ਸਾਡੇ ਨਾਲ ਕਿੱਡਾ ਵੱਡਾ ਹਾਦਸਾ ਹੋਇਆ ਸਾਡਾ ਐਡਾ ਵੱਡਾ ਬਿਜ਼ਨਸ ਆ ਇੰਨੇ ਵਰਕਰ ਕੰਮ ਕਰ ਰਹੇ ਆ ਅਸੀਂ ਹੋਰ ਵੀ ਕੰਮ ਦੇਖਣੇ ਹੁੰਦੇ ਆ ਤੁਸੀਂ ਫਿਰ ਸਾਨੂੰ ਵਾਰ ਵਾਰ ਇੱਥੇ ਬੁਲਾ ਲੈਂਦੇ ਆ ਤਾਂ ਹੀ ਤਾਂ ਮੇਰੇ ਦਿਲ 'ਤੇ ਸ਼ੱਕ ਹੈ ਤੁਹਾਡੀ ਪ੍ਰੋਪਰਟੀ ਹੈ ਤੁਹਾਡਾ ਬਿਜ਼ਨਸ ਵੀ ਇਕੱਠਾ ਤੂੰ ਮਾਰਤਾ ਪ੍ਰੋਪਰਟੀ ਤੇਰੀ ਬਿਜ਼ਨਸ ਤੇਰਾ ਸਰ ਜੀ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਮੈਂ ਆਪਦੇ ਭਰਾ ਨੂੰ ਕਿਉਂ ਮਾਰੂੰਗਾ ਤੁਹਾਨੂੰ ਕੀ ਪਤਾ ਸਾਡਾ ਕਿੰਨਾ ਪਿਆਰ ਸੀ ਆਪਸ 'ਚ ਮਾਨ ਜੀ ਸਰ ਬਿਆਨ ਦਰਜ ਕਰੋ ਇਹਨਾਂ ਦੇ ਜੀ ਸਰ ਸੰਦੀਪ ਸਿਆ ਮੰਨ ਜਾ ਨਹੀਂ ਤਾਂ ਫਿਰ ਸਾਨੂੰ ਮਨਾਉਣਾ ਵੀ ਆਉਂਦਾ ਏ ਅੱਛਾ ਜਸਵਿੰਦਰ ਲਿਖੋ ਫਿਰ ਬਿਆਨ ਇਹਦੇ ਬਿਆਨ ਤਾਂ ਲਿਖ ਲੈਣੇ ਜਨਾਬ ਇੰਨੀ ਕੀ ਕਾਹਲੀ ਭਰਾ ਅਤੇ ਨਾਲੇ ਕਤਲ ਸੋਚੀ ਸਮਝੀ ਸਾਜਿਸ਼ ਬੱਲੇ ਉਹ ਸੰਦੀਪ ਸਿਆ ਉੱਤੋਂ ਪ੍ਰੋਪਰਟੀ ਵੀ ਕੀ ਸਮਝਦੇ ਤੁਸੀਂ ਕਿ ਸਾਨੂੰ ਕੁਛ ਪਤਾ ਨਹੀਂ ਲੱਗਣਾ ਉਹ ਨਾ ਪੁਲਿਸ ਬੇਵਕੂਫ ਆ ਬੇਵਕੂ ਲੱਗਦੇ ਤੈਨੂੰ ਅਸੀਂ ਗੱਲ ਸੁਣ ਲਓ ਸੰਦੀਪ ਸਿਆ ਜੋ ਵੀ ਗੱਲ ਆ ਨਾ ਸੱਚ ਸੱਚ ਦੱਸ ਦੇ ਨਹੀਂ ਤਾਂ ਸਾਡੇ ਕੋਲ ਐਸੇ ਪਟੇ ਨੇ ਨਾ ਮਿੱਤਰਾ ਤੂੰ ਤਾਂ ਆਪ ਮੰਨੇਗਾ ਸਮਝ ਗਿਆ ਨਾ ਜਸਵਿੰਦਰ ਇਹਨੇ ਐਂ ਤਾਂ ਮੰਨਣਾ ਨਹੀਂ ਹੈਗਾ ਕਰੋ ਫਿਰ ਆਪਣਾ ਪਟਾ ਤਿਆਰ ਦਰਸ਼ਨ ਕਰਾ ਦਈਏ ਜੀ ਬਿਲਕੁਲ ਪੁਲਿਸ ਦੇ
ਸਾਰੀ ਚ ਇੱਕ ਗੱਲ ਤਾਂ ਸਾਫ ਹੋ ਗਈ ਕਿ ਸੰਦੀਪ ਦਾ ਇਸ ਮਰਡਰ ਚ ਕੋਈ ਹੱਥ ਨਹੀਂ ਹੈ ਔਰ ਨਾਲ ਹੀ ਨਾਲ ਇਹ ਗੱਲ ਵੀ ਪੱਕੀ ਹੋ ਗਈ ਕਿ ਇਹ 100% ਇੱਕ ਸੋਚਿਆ ਸਮਝਿਆ ਮਰਡਰ ਸੀ ਲੇਕਿਨ ਹੁਣ ਵੱਡਾ ਸਵਾਲ ਇਹ ਕਿ ਕਿੰਨੇ ਕੀਤਾ ਹੈ ਮਰਡਰ ਕੌਣ ਹੈ ਇਸ ਪੂਰੇ ਮਰਡਰ ਦੀ ਸਾਜ਼ਿਸ਼ ਦੇ ਪਿੱਛੇ ਜਦ ਕਿ ਫੈਮਿਲੀ ਦੀ ਕਿਸੇ ਦੇ ਵੀ ਨਾਲ ਕੋਈ ਦੁਸ਼ਮਣੀ ਨਹੀਂ ਸੀ ਪੁਲਿਸ ਦੇ ਹੱਥ ਉਦੋਂ ਇੱਕ ਅਹਿਮ ਕੜੀ ਲੱਗੀ ਜਦੋਂ ਇੰਸ਼ੋਰੈਂਸ ਕੰਪਨੀ ਨੇ ਸ਼ੱਕ ਜ਼ਾਹਿਰ ਕੀਤਾ ਇੰਸ਼ੋਰੈਂਸ ਕੰਪਨੀ ਦੇ ਮੁਤਾਬਿਕ ਪਹਿਲੀ ਵਾਰ ਵਿੱਚ ਕਲੇਮ ਦੀ ਇੰਨੀ ਪਰਫੈਕਟ ਫਾਈਲ ਬਣ ਹੀ ਨਹੀਂ ਸਕਦੀ ਸੀ ਪੁਲਿਸ ਦਾ ਸਾਰਾ ਸ਼ੱਕ ਇੱਕ ਵਾਰ ਫਿਰ ਗਿਆ ਫੈਮਿਲੀ ਵੱਲ ਕਿਉਂਕਿ ਕਲੇਮ ਦਾ ਸਾਰਾ ਪੈਸਾ ਮਿਲਣਾ ਸੀ ਫੈਮਿਲੀ ਨੂੰ ਪੁਲਿਸ ਦਾ ਸ਼ੱਕ ਹੁਣ ਹੋਰ ਵੀ ਵੱਧ ਗਿਆ ਸੀ ਲੇਕਿਨ ਹਜੇ ਵੀ ਉਹਨਾਂ ਦੇ ਹੱਥ ਕੋਈ ਕੜੀ ਨਹੀਂ ਲੱਗ ਰਹੀ ਸੀ ਲੇਕਿਨ ਕੋਈ ਨਾ ਕੋਈ ਕੜੀ ਤਾਂ ਖੋਲਣੀ ਸੀ ਆਓ ਅੱਗੇ ਵੇਖਦੇ ਹਾਂ ਹੁੰਦਾ ਕੀ ਹੈ ਤੁਸੀਂ ਇਹਨਾਂ ਦੀ ਫੈਮਿਲੀ ਨੂੰ ਕਿੰਨੇ ਟਾਈਮ ਤੋਂ ਜਾਣਦੇ ਹਰਜੋਤ ਦੇ ਪਿਤਾ ਜੀ ਨੇ ਮੈਨੂੰ ਆਪਣੇ ਬੱਚਿਆਂ ਵਾਂਗ ਪਾਲਿਆ ਜਨਾਬ ਮੈਂ ਬਚਪਨ ਤੋਂ ਇੱਥੇ ਰਹਿ ਰਿਹਾ ਅਤੇ ਤੁਹਾਡਾ ਪਰਿਵਾਰ ਵੀ ਉਰੀ ਰਹਿ ਰਿਹਾ ਫਿਲਹਾਲ ਤਾਂ ਮੈਂ ਇਕੱਲੇ ਹੀ ਰਹਿ ਰਿਹਾ ਮੇਰਾ ਪਰਿਵਾਰ ਪਿੰਡ ਵਿੱਚ ਰਹਿੰਦਾ ਮੇਰਾ ਇੱਕ ਬੇਟਾ ਅਤੇ ਇੱਕ ਬੇਟੀ ਮੇਰੇ ਮਾਲਕਾਂ ਨੇ ਮੇਰੇ ਉੱਤੇ ਬਹੁਤ ਅਹਿਸਾਨ ਨੇ ਜਨਾਬ ਇਹਨਾਂ ਕਰਕੇ ਤਾਂ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾ ਸਕਿਆ ਅੱਛਾ ਅਤੇ ਤੁਹਾਡੇ ਬੱਚੇ ਮੈਰਿਡ ਨੇ ਧੀ ਦਾ ਸੁੱਖ ਨਾਲ ਵਿਆਹ ਹੋ ਗਿਆ ਹੈ ਅਤੇ ਮੁੰਡਾ ਹਜੇ ਕੁਆਰਾ ਹੈ ਬੇਟਾ ਕਰਦਾ ਕੀ ਆ ਜਨਾਬ ਉਹ ਕਿਸੇ ਕੰਪਨੀ ਦੇ ਵਿੱਚ ਸੇਲਜ਼ਮੈਨ ਲੱਗਿਆ ਹੋਇਆ ਅਤੇ ਰਹਿੰਦਾ ਕਿੱਥੇ ਆ ਨਾਲ ਦੇ ਸ਼ਹਿਰ 'ਚ ਰਹਿੰਦਾ ਜਨਾਬ ਅਤੇ ਕਦੇ ਕਦੇ ਮਿਲਣ ਆ ਜਾਂਦਾ ਤੁਸੀਂ ਤਾਂ ਫਿਰ ਇਹਨਾਂ ਦੀ ਫੈਮਿਲੀ ਬਾਰੇ ਬਹੁਤ ਕੁਛ ਜਾਣਦੇ ਹੋਵੋਗੇ ਹਾਂ ਜਨਾਬ ਮੈਂ ਬਚਪਨ ਵਿੱਚ ਇੱਥੇ ਰਹਿ ਰਿਹਾ ਮੈਂ ਸਾਰਾ ਕੁਛ ਜਾਣਦਾ ਇਹਨਾਂ ਬਾਰੇ ਅੱਛਾ ਸਭ ਕੁਛ ਸਭ ਕੁਛ ਮਤਲਬ ਬੈਂਕ ਬੈਲੈਂਸ ਪ੍ਰੋਪਰਟੀ ਗਰਲਫ੍ਰੈਂਡ ਐਕਸਟਰਨਲ ਅਫੇਅਰ ਰਾਈਟ ਜਨਾਬ ਮੇਰੇ ਮਾਲਕ ਤਾਂ ਦੇਵਤਾ ਸਮਾਨ ਨੇ ਇਹਨਾਂ ਬਾਰੇ ਮੈਂ ਸਾਰਾ ਕੁਛ ਜਾਣਦਾ ਜਿੰਨਾ ਕੁ ਮੈਨੂੰ ਪਤਾ ਸੀ ਮੈਂ ਤੁਹਾਨੂੰ ਦੱਸਦਾ ਅੱਛਾ ਚਲੋ ਤੁਸੀਂ ਜਾ ਸਕਦੇ ਹੋ ਜੇ ਲੋੜ ਪਈ ਤਾਂ ਤੁਹਾਨੂੰ ਬੁਲਾ ਲਾਂਗੇ ਠੀਕ ਹੈ ਜਨਾਬ ਕੁਛ ਤਾਂ ਗੜਬੜ ਹੈ ਜੋ ਇਹ ਖੁੱਲ੍ਹ ਕੇ ਗੱਲ ਨਹੀਂ ਕਰ ਰਹੇ ਮੇਰੀ ਟੀਮ ਨੇ ਸਾਰੀ ਡਿਟੇਲਸ ਚੈੱਕ ਕੀਤੀ ਪਰ ਫਿਰ ਵੀ ਕੋਈ ਕਲੂ ਨਹੀਂ ਮਿਲਿਆ ਮੇਰਾ ਸ਼ੱਕ ਫਾਦਰ ਹਰਜੋਤ 'ਤੇ ਵੀ ਜਾਂਦਾ ਹੈ ਕਦੀ ਕਦੀ ਸ਼ੱਕ ਉਹਦੇ ਬ੍ਰਦਰ ਸੰਦੀਪ 'ਤੇ ਵੀ ਜਾਂਦਾ ਹੈ ਕਾਕਾ ਪਰ ਸਮਝ ਨਹੀਂ ਆ ਰਿਹਾ ਇਹ ਮਰਡਰ ਹੋਇਆ ਕਿੱਦਾਂ ਕੌਣ ਦੱਸੇਗਾ ਕਿ ਮਰਡਰ ਕਿਸਨੇ ਕੀਤਾ ਹੈ ਇਹ ਤਾਂ ਤੇਜਿੰਦਰ ਖੁਦ ਦੱਸੇਗਾ ਜਿੰਦਰ ਯੈਸ ਤੇਜਿੰਦਰ ਇੱਧਰ ਕਿੱਦਾਂ ਸਰ ਬਹੁਤ ਲੰਬੀ ਗੇਮ ਹੈਪੀ ਪਰਫੈਕਟ ਫਾਈਲ ਇਸਨੇ ਤਿਆਰ ਕਰੀ ਹੈ ਨਾ ਜਿਉਂਦੇ ਨੂੰ ਮਰਿਆ ਘੋਸ਼ਿਤ ਕਰਨ ਲਈ ਸ਼ੁਰੂਆਤ ਕਿੱਥੋਂ ਹੋਈ ਕਾਕਾ ਰਾਮ ਜਦੋਂ ਖਮਾਣੂ ਦਾ ਰਸਤਾ ਦੱਸਿਆ ਸੀ ਮੈਨੂੰ ਦੇਖੋ ਮੈਨੂੰ ਹੈ ਨਾ ਇਹ ਪੂਰੇ ਦੇ ਪੂਰੀ ਟੀਮ ਮਿਲੇ ਹੋਏ ਨੇ ਕਾਕਾ ਰਾਮ ਫਾਦਰ ਹਰਜੋਤ ਅਤੇ ਬੜੇ ਭਰਾ ਸਾਰਿਆਂ ਨੇ ਮਿਲ ਕੇ ਇਹਨਾਂ ਨੇ ਇੱਕ ਭਿਖਾਰੀ ਨੂੰ ਮਾਰ ਕੇ ਚਲਾ ਕੇ ਉਸਨੂੰ ਫੇਕ ਤੇਜਿੰਦਰ ਬਣਾਇਆ ਕਹੋ ਤੇਜਿੰਦਰ ਬਣਾਇਆ ਨਾ ਸੋ ਉਸ 'ਤੇ ਕਾਤਿਲ ਨੇ ਸਾਰੇ ਹੁਣ ਸਮਝ ਆਈ ਮੈਨੂੰ ਸਰ ਕਿਉਂ ਹਰਜੋਤ ਜੀ ਤੁਸੀਂ ਤਾਂ ਬੜੇ ਸ਼ਰੀਫ ਬਣ ਰਹੇ ਸੀ ਨਾ ਟੀਮ ਲੈ ਕੇ ਜਾਓ ਇਹਨਾਂ ਨੂੰ ਆਪਣੇ ਘਰ ਕਰੋ ਸੇਵਾ ਇਹਨਾਂ ਦੀ ਥੈਂਕ ਯੂ ਸਰ
You are welcome, sir. Your cooperation helped us, sir. That's my duty. कदे फिर भी मेरी जरूरत होवे तो मुझे याद कर लो। जरूर सर, जरूर। थैंक यू। कातिल किन्ना भी शातिर क्यों ना होए, पर कानून दे हाथ लंबे होंदे हैं। हरजोत ने अपनी फैमिली और नौकर दे नाल मिलके इस घिनौनी वारदात नू अंजाम दिता। एक बेचारे मजबूर भिखारी नू सड़क तो चुक के मार के उदी लाश नू जला के अपने जिउंदे पुत्तर नू मरिया घोषित करके इंश्योरेंस दे सारे पैसे हड़पन दी कोशिश कीती। जुर्म करन वाला जुर्म करदा है और ए सोचदा है कि ओ कदे भी फड़िया नहीं जाएगा, लेकिन ओ ए भुल जांदा है कि हर जुर्म अपने पिछे छड़ जांदा है एक सबूत। इस केस विच सबूत बनी इंश्योरेंस क्लेम दी फाइल। घर दा नौकर जिहदा बेटा एक मार्केटिंग कंपनी विच काम करदा सी और जिन्हें तैयार कीती सी ए परफेक्ट क्लेम दी फाइल, और यही परफेक्ट क्लेम दी फाइल बनी पुलिस दा शक दा पहला कारण। और उस तो बाद सारा दा सारा सच सामने आ गया, सारे पकड़े गए और अज ए सारे जेल विच ने। एदे नाल ही हुण मैं लैनी आ तुहाडे सारिआं तों विदा, मिलांगी अगले एपिसोड दे नाल। तद तक लई सत श्री अकाल, नमस्कार, आदाब। Machine Wash presents Crime Stories brought to you by Pure Roots Herbals.